ਪਰਿਵਾਰ 'ਚ ਰਹਿ ਕੇ ਜਿਵੇਂ ਕੋਈ ਚੋਟ ਪੈਂਦੀ ਹੈ ਕਿਵੇਂ ਵਿਚਰਨਾ ਹੈ ਜੀ ਉੱਥੇ। ਹਾਂਜੀ ਇਹ ਤਾਂ ਸਾਰਿਆਂ ਦਾ ਹੀ ਸਾਂਝਾ ਸਵਾਲ ਹੋ ਸਕਦਾ ਹੈ ਵਾਹਿਗੁਰੂ। ਹਾਂਜੀ ਇਹ ਤਾਂ ਹਾਂਜੀ ਸਭ ਨਾਲ ਹੀ ਹੋ ਰਿਹਾ ਵਾਹਿਗੁਰੂ। ਇਸੇ ਲਈ ਤਾਂ ਹਾਂਜੀ ਗੁਰਬਾਣੀ ਗੁਰੂ ਸਾਨੂੰ ਦੱਸਦੇ ਨੇ ਨਾ, ਜਨ ਨਾਨਕ ਇਹ ਖੇਲ ਕਠਨ ਹੈ। ਉਹ ਇਸੇ ਲਈ ਹਾਂਜੀ ਕਠਨ ਹੈ ਕਿ ਸ਼ਬਦ ਦੀ ਚੋਟ ਬਰਦਾਸ਼ਤ ਕਰਨੀ ਬੜੀ ਔਖੀ ਹੋ ਜਾਂਦੀ ਹੈ ਕਈ ਵਾਰ। ਬਾਕੀ ਤੇ ਸਾਰਾ ਕੁਝ ਬਰਦਾਸ਼ਤ ਹੋ ਜਾਂਦਾ ਹੈ, ਪਰ ਬੇਵਜ੍ਹਾ ਜਦੋਂ ਕੋਈ ਘਰ ਦਾ ਮੈਂਬਰ ਇਸ ਤਰ੍ਹਾਂ ਬੋਲਦਾ ਹੈ ਨਾ, ਉਹ ਬਰਦਾਸ਼ਤ ਨਹੀਂ ਹੁੰਦਾ। ਉਹਦੇ ਵਾਸਤੇ ਮਨ ਨੂੰ ਪਾਵਰ ਚਾਹੀਦੀ ਹੈ। ਔਰ ਜੋ ਹਾਂਜੀ ਆਪਾਂ ਇਹ ਬ੍ਰਹਮ ਦਾ ਵਾਹਿਗੁਰੂ। ਗਿਆਨ ਲੈ ਰਹੇ ਹਾਂ। ਹਾਂਜੀ ਹਾਂਜੀ ਜਿਵੇਂ ਕਈ ਵਾਰੀ ਆਪਾਂ ਕਿਸੇ ਨੂੰ ਕੁਛ ਕਹਿੰਦੇ ਵੀ ਨਹੀਂ, ਹੈ ਨਾ, ਗੱਲ ਸੁਣਨਾ ਨਹੀਂ ਚਾਹੁੰਦਾ ਅੱਗੋਂ ਕੋਈ, ਤੇ ਫਿਰ ਇਦਾਂ ਹੁੰਦਾ ਵੀ ਮੇਰੇ ਕਰਮਾਂ 'ਚ ਇਹੋ ਹੀ ਕੁਛ ਹੈ, ਤੇ ਫਿਰ ਉਹ ਬਸ ਵਾਹਿਗੁਰੂ ਇਸ ਬੇਨਤੀਆਂ ਹੀ ਦੀ ਹੈ ਹੈ, ਰੱਬ ਅੱਗੇ। ਇਹ ਤੁਹਾਡੇ ਇਕੱਲਿਆਂ ਨਾਲ ਨਹੀਂ ਹੋ ਰਿਹਾ, ਇਹ ਸਾਰਿਆਂ ਨਾਲ ਜਿਹੜੇ ਇਸ ਮਾਰਗ ਤੇ ਚੱਲ ਰਹੇ ਆ ਨਾ। ਹੁਣ ਦੇਖੋ ਆਪਾਂ ਇਹ ਵਿਚਾਰ ਜੋ ਅਕਥ ਕਹਾਣੀ ਸੁਣਦੇ ਹਾਂ, ਉਹਦੇ ਵਿੱਚ ਗੁਰਮੁਖਾਂ ਨੇ ਵੀ ਵਿਚਾਰ ਕਰਕੇ ਦੱਸਿਆ ਹੋਇਆ ਹੈ ਕਿ ਸਾਡਾ ਕੋਈ ਕਸੂਰ ਵੀ ਨਹੀਂ ਹੋਏਗਾ ਨਾ, ਫਿਰ ਵੀ ਕਈ ਵਾਰ ਸਾਨੂੰ ਘਰ ਦੇ ਮੈਂਬਰ ਉਹ ਚੋਟ ਮਾਰ ਸਕਦੇ ਆ। ਕਿਉਂਕਿ ਜਦੋਂ ਆਪਾਂ ਸਿਮਰਨ ਕਰਨਾ ਸਿੱਖ ਲੈਂਦੇ ਹਾਂ, ਮਨ ਦੀ ਕਹਾਣੀ ਸਿੱਖਦੇ ਹਾਂ, ਤੇ ਕਾਲ ਨੂੰ ਵੀ ਚਿੰਤਾ ਪੈ ਜਾਂਦੀ ਹੈ ਨਾ ਕਿ ਇਹਨਾਂ ਨੇ ਹੁਣ ਮੇਰੇ ਏਰੀਏ ਚੋਂ ਨਿਕਲ ਜਾਣਾ ਤੇ ਇਹਨਾਂ ਨੇ ਮਾਲਕ ਨੂੰ ਮਿਲ ਲੈਣਾ, ਉਹਨਾਂ ਦੀ ਡਿਊਟੀ ਲੱਗੀ ਹੈ ਨਾ। ਕਿਉਂਕਿ ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਜਦੋਂ ਪ੍ਰੈਕਟੀਕਲੀ ਉਸ ਟਾਈਮ ਤੇ ਮਾਹੌਲ ਵਿੱਚ ਰਹਿਣਾ ਹੁੰਦਾ ਹੈ ਨਾ, ਉਹ ਬਹੁਤ ਔਖਾ ਹੋ ਜਾਂਦਾ ਹੈ। ਪਰ ਉਸ ਟਾਈਮ ਤੇ ਜੇ ਸਾਡੇ ਕੋਲ ਇਹ ਪਾਵਰ ਹੋਏਗੀ ਨਾ, ਗਿਆਨ ਹੋਏਗਾ ਸਾਨੂੰ ਕਿ ਪੱਕਾ ਇਹਨਾਂ ਨੂੰ ਪਿਛਲੇ ਜਨਮਾਂ ਵਿੱਚ ਮੈਂ ਇਦਾਂ ਦਾ ਦਿੱਤਾ ਸੀ, ਚੋਟਾਂ ਮਾਰੀਆਂ ਮਾਰੀਆਂ ਸੀ ਇਹਨਾਂ ਨੂੰ, ਇਸ ਜਨਮ ਵਿੱਚ ਇਹ ਮੇਰੇ ਸੰਜੋਗੀ ਬਣ ਕੇ ਮੇਰੇ ਕੋਲੋਂ ਉਹ ਬਦਲਾ ਲੈ ਰਹੇ ਆ। ਭਾਈ ਸਮਝ ਲਈਏ ਇਦਾਂ, ਕਿਉਂਕਿ ਸਾਰੇ ਹੁਕਮ ਵਿੱਚ ਹੀ ਇਹ ਸਭ ਕੁਝ ਕਰ ਰਹੇ ਨੇ, ਇਹ ਸਾਡੇ ਸੰਜੋਗੀ ਤਾਂ ਹੀ ਬਣ ਕੇ ਆਏ ਨੇ, ਸਾਨੂੰ ਸਮਝਣਾ ਪੈਣਾ ਉੱਥੇ। ਇਸੇ ਲਈ ਤਾਂ ਇਹ ਖੇਲ ਔਖਾ ਹੈ, ਤੇ ਮਾਲਕ ਨੇ ਸਮੇਂ ਸਮੇਂ ਤੇ ਜਿਹੜਾ ਚੈੱਕ ਕਰਨਾ ਹੈ ਨਾ, ਉਹ ਇਸ ਤਰ੍ਹਾਂ ਹੀ ਕਰਨਾ ਹੈ। ਘਰ ਦੇ ਮੈਂਬਰ ਕੋਲੋਂ ਚੋਟ ਮਰਵਾ ਕੇ ਚੈੱਕ ਕੀਤਾ ਜਾਂਦਾ ਉਸ ਟਾਈਮ ਤੇ ਕਿ ਕਿੰਨਾ ਕੁ ਸਹਿਜ ਵਿੱਚ ਆਇਆ ਬੱਚਾ, ਕਿੰਨਾ ਕੁ ਮੇਰੇ ਤੇ ਭਰੋਸਾ ਕਰਦਾ ਹੈ। ਠੀਕ ਹੈ। ਸਿਰਫ ਇਹ ਸ਼ਬਦ ਦੀ ਚੋਟ, ਫਿਰ ਆਪਾਂ ਮਾਲਕ ਅੱਗੇ ਇਹ ਬੇਨਤੀ ਲਾ ਸਕਦੇ ਆ ਕਿ ਇਹ ਸ਼ਬਦ ਦੀ ਚੋਟ ਬਰਦਾਸ਼ਤ ਕਰਨ ਜਿੰਨਾ ਮੈਨੂੰ ਮਾਦਾ ਦੇ ਦਿਓ ਅੰਦਰ, ਇਹਨਾਂ ਦਾ ਕਿਹਾ ਹੋਇਆ ਮੇਰੇ ਤੇ ਅਸਰ ਹੀ ਨਾ ਕਰੇ, ਕਿਉਂਕਿ ਮੈਂ ਤੁਹਾਨੂੰ ਇਸ ਜਨਮ 'ਚ ਮਿਲਣਾ ਚਾਹਨਾ। ਕਾਲ ਨੇ ਵੀ ਪੂਰਾ ਜ਼ੋਰ ਮਾਰਨਾ ਹੈ। ਜਿਵੇਂ ਇੱਕ ਉਦਾਹਰਣ ਹੈ ਵਾਹਿਗੁਰੂ, ਕਿ ਦ੍ਰਿਸ਼ਟਮਾਨ ਰੂਪ ਵਿੱਚ ਕੋਈ ਸਿਆਣਾ ਬੰਦਾ ਜਦੋਂ ਕੋਈ ਮਿੱਟੀ ਦਾ ਬਰਤਨ ਬਾਜ਼ਾਰੋਂ ਖਰੀਦਣ ਜਾਂਦਾ ਹੈ ਨਾ, ਤੇ ਉਹਨੂੰ ਵੀ ਟਣਕਾ ਕੇ ਦੇਖਦਾ ਹੈ ਨਾ ਕਿ ਇਹਦੇ ਵਿੱਚ ਜੇ ਤਰੇੜ ਹੋਈ, ਘਰ ਜਾ ਕੇ ਪਾਣੀ ਭਰਿਆ ਤੇ ਚੋ ਜਾਣਾ ਪਾਣੀ ਇਹਦੇ ਵਿੱਚੋਂ, ਹੈ ਨਾ ਵਾਹਿਗੁਰੂ। ਤੇ ਇਹ ਵੀ ਸਾਡਾ ਭਾਂਡਾ ਹੈ ਨਾ, ਮਾਲਕ ਦਾ ਚੈੱਕ ਕਰਨ ਦਾ ਤਰੀਕਾ ਕੀ ਹੈ ਕਿ ਸਾਨੂੰ ਮਾਲਕ ਇਸ ਤਰ੍ਹਾਂ ਘਰ ਦੇ ਮੈਂਬਰ ਕੋਲੋਂ ਹੀ ਚੋਟ ਮਰਵਾ ਕੇ ਸਾਡਾ ਸਹਿਜ ਚੈੱਕ ਕਰਦੇ ਨੇ, ਕਿੰਨਾ ਕੁ ਸਹਿਜ ਬਣਿਆ ਇਸ ਬੱਚੇ 'ਚ। ਉਹ ਠੀਕ ਹੈ। ਮਾਲਕ ਦਾ ਤਰੀਕਾ ਹੁੰਦਾ ਸਹਿਜ ਚੈੱਕ ਕਰਨ ਦਾ। ਤੇ ਜਦੋਂ ਆਪਾਂ ਉਹ ਬਰਦਾਸ਼ਤ ਕਰ ਜਾਂਦੇ ਹਾਂ ਨਾ, ਫਿਰ ਮਾਲਕ ਉਸ ਹਾਂਜੀ ਤੋਂ ਅਗਲੀ ਅਵਸਥਾ ਦਿੰਦੇ ਆ ਸਾਨੂੰ, ਕਿਉਂਕਿ ਠੀਕ ਹੈ। ਸਾਡੀ ਮਜਬੂਰੀ ਹੈ ਵਾਹਿਗੁਰੂ, ਸਾਨੂੰ ਪਰਿਵਾਰ ਤੋਂ ਬਾਹਰ ਨਹੀਂ ਜਾਣਾ ਨਾ, ਆਪਾਂ ਗ੍ਰਸਤ ਤੋਂ ਬਾਹਰ ਨਹੀਂ ਜਾਣਾ। ਇਹੀ ਤਾਂ ਖੇਡ ਹੈ, ਮਾਲਕ ਨੇ ਇਹੀ ਖੇਡ ਬਣਾਇਆ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਵਾਹਿਗੁਰੂ ਸਾਨੂੰ ਗ੍ਰਸਤ ਜੀਵਨ ਕਿਉਂ ਜੀ ਕੇ ਦਿਖਾਏ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਭਰਾ ਪ੍ਰਿਥੀ ਚੰਦ ਕਿੰਨਾ ਤੱਤੇ ਸੁਭਾਅ ਦਾ ਸੀ, ਗਰਮ ਸੀ ਨਾ, ਹਾਂਜੀ ਤੇ ਉਹਨਾਂ ਨੇ ਵੀ ਸਾਨੂੰ ਇਹ ਪੂਰਨੇ ਪਾਣੇ ਸੀ ਨਾ। ਆਪਾਂ ਕੋਸ਼ਿਸ਼ ਕਰਨੀ ਹੁੰਦੀ ਹੈ, ਮਾਲਕ ਅੱਗੇ ਬੇਨਤੀਆਂ ਵੀ ਲਾਈਏ ਤੇ ਆਪ ਵੀ ਕੋਸ਼ਿਸ਼ ਕਰੀਏ ਕਿ ਇੰਨਾ ਸਹਿਜ ਦੇ ਦਿਓ ਮਾਲਕ ਨੂੰ, ਕਹੀਏ ਕਿ ਸਾਨੂੰ ਅੱਗੋਂ ਇਹਨਾਂ ਨਾਲ ਬਹਿਸ ਕਰਨ ਦਾ ਮਨ ਹੀ ਨਾ ਹੋਵੇ, ਇੰਨਾ ਮਨ ਸਾਡਾ ਪੱਕਾ ਹੋ ਜਾਏ। ਸਾਨੂੰ ਇਹ ਬ੍ਰਹਮ ਦਾ ਗਿਆਨ ਜਿਹੜਾ ਆ ਰਿਹਾ ਨਾ, ਇਹਦੇ ਵਿੱਚ ਆਪਾਂ ਹਾਂਜੀ ਇਹੀ ਸਮਝਣਾ ਹੁੰਦਾ ਹੈ ਕਿ ਜੇ ਮੈਂ ਇਹਨਾਂ ਨਾਲ ਮੁਕਾਬਲੇ ਕੀਤੇ ਨਾ, ਦੁਬਾਰਾ ਫਿਰ ਮੇਰਾ ਇਹਨਾਂ ਨਾਲ ਲੇਖਾ ਬਣ ਜਾਣਾ ਹੈ। ਜਿਵੇਂ ਬੱਚੇ ਆਏ ਨੇ, ਪਰਿਵਾਰ ਦੇ ਬਾਕੀ ਮੈਂਬਰ ਆਏ ਨੇ, ਜੀਵਨ ਸਾਥੀ ਆਏ ਨੇ, ਇਹ ਹਾਂਜੀ ਕਦੀ ਇਹ ਸਾਡੇ ਬੱਚੇ ਬਣੇ, ਕਦੀ ਅਸੀਂ ਇਹਨਾਂ ਦੇ ਬੱਚੇ ਬਣ ਕੇ ਆਏ, ਇਹ ਸਾਡੇ ਮਾਤਾ ਪਿਤਾ ਬਣ ਕੇ ਆਏ, ਏਦਾਂ ਹੀ ਜਨਮ ਦਰ ਜਨਮ ਚੱਲੀ ਜਾ ਰਿਹਾ ਖੇਡ।
ਪਰ ਹੁਣ ਅਸੀਂ ਇਸ ਹੁੰ ਜਨਮ ਵਿੱਚ ਇਹਨਾਂ ਨਾਲ ਆਪਣਾ ਲੇਖਾ ਨਹੀਂ ਬਣਵਾਉਣਾ ਚਾਹੁੰਦੇ ਨਾ, ਕਿ ਦੁਬਾਰਾ ਅਸੀਂ ਜੂਨਾਂ 'ਚ ਹੀ ਨਹੀਂ ਆਉਣਾ, ਫਿਰ ਆਪਾਂ ਇਸ ਕ੍ਰਿਸਤ ਵਿੱਚ ਰਹਿੰਦਿਆਂ ਹੀ ਇਹਨਾਂ ਤੋਂ ਉੱਚਾ ਉੱਠ ਸਕਦੇ ਹਾਂ, ਜੇ ਸਾਡੇ ਕੋਲ ਸਿਮਰਨ ਹੋਵੇ, ਸੰਗਤ ਹੋਵੇ, ਇਹ ਬ੍ਰਹਮ ਦਾ ਗਿਆਨ ਹੋਵੇ।